जी जिन्हें ये रिश्ता माल जी नहीं होगा, नहीं ज़्यादा कोई फ़ायदा नहीं है, बिल्कुल लगता ही उतने दो कमरे बंद फ्लैट में बनाओ की जरूरत नहीं, लाटरिन हैगी है थले हैगी, उतने दो कमरे बंद ठीक है उतने लाइटिंग थले बनी में खर्चा मुक्त ठीक है, बिजली आ गई है खर्चा मुक्त, हाँ जी बैरंग हो गई है मुकम्मल सारे खर्चे, उतने दो कमरे बंद राजू जी 8,000 रुपया किराया ऐसा ही है, उसका फायदा होगा जी अगर तुम कमरे नहीं किराए दे दिए, ये नहीं चढ़ना एक दिन लैनी ये चढ़ना नहीं, उसकी वजह के जिन्नी की जगह चाह उन्नी की जगह तो जंगला वा थले तो बहन को कुर्सी रखने को भी जगह है नहीं, जंगला ना भी हो बे, हाँ जी जंगला ना भी हो बे ये भी नहीं चाहिए, ये भी नहीं चाहिए एक दागी बैग दे, हाँ जी ठीक है एक पिछले बार लैडी ना बनी है उसे मोरे कान हो गए लैडी ना मोरे चार इंच का पड़ता लैडी ना अलग होना पड़ता हो जाए अलग नहीं पड़ता हो जाए, अच्छा जी मोरे कान चार इंच का पड़ता आ जाए तो लैडी ने लोग गई पिछे लोग गई वो पड़ता हो सही ठीक है ये भी नहीं चाहिए सही है इन्ना कुछ करके तो आए फिर भी किराए से नहीं चाहनी वो वजह के जगह हैगी थोड़ी इतने बंदा अपनी मंजी डाऊ चूल्हा रखू दुकान तो बननी नहीं दुकान बन नहीं सकती देखो फिर रिहायश आ रिहायश भी नहीं हो सकती नहीं बनाना पैना जी उत्ते हम उत्ते जो बना है ना, हाँ जी ये बना फायदा बनाए का फायदा अगर बनता नहीं फिर यदा कोई फायदा नहीं, यदा कोई फायदा नहीं जिन्ने मर्जी रुपये लाते होर ला दो होर ला दो साड़ी जाएगी ठीक है, हूँ मैनू पता कि साड़ी अगर नाकस करना है नहीं नाकस करना नहीं, अच्छा अभी जिदन आप कम शुरू किया अभी आगे कर लेनी सुनो जिदन ने कम शुरू किया उदन तुम्हें दसिया भी इस तरह करके पिछे की रस्ता दे के उत्ते कमरे बनाने हैं मतलब प्लान हैगा उत्ते बनाने का गल तो 100% वजाब आ लेकिन गल है जी थोड़ा जहा जो पैसों का हिसाब किताब है ना उन्होंने भी हम थोड़ा जहा देखना पैसे मुक गए हज़ार लगने अच्छा जी हमारा वो कि जी मेरे हिसाब ना लगना वा 1.5 लाख रुपया ज़्यादा 70 लग मैं तो चाचा लाया हिसाब किताब वह उत्ते वाले का घट तो घट 1.5 लाख रुपया ना सारा घट तो घट कि इट मैं लाई आ छत कि लाती मैं 1 लाख रुपए की छत लाई लख रुपए की मैं छत लाई कमर की छत अल्ला दे 1 लाख रुपये तो सारी छत नहीं लगे तेरा एक पे या उसकी गिणना जो थले वाली गिणना आ जी 1 लाख रुपया तो पूरी छत से नहीं लगे है एक छत 1 लाख नहीं लगे है थोड़े लगे 2000 ही घट लगे लगे कली कली छत आहो नहीं बहुत लगे बहुत कि लग गया तुम दस दस आ जी छत वाए कि किन्ने सैकड़ बन गई है जी आप थले छत पाई है ना हाँ इस छत से 70,000 रुपये का सरिया लगे हाँ गिनी चलो हम गिन लिया 70,000 का सरिया लग गया अरशाद को कला कला खाता लिखा पिया वा एक ट्रक लग्या बजरी का ठीक है जी 22 का पता नहीं 25,000 का आया सी 70-95 हो गया जी तो सीमेंट दियां बोरियां लगियां वा 65 ठीक है जी तकरीबन 32-33,000 का सीमेंट बनया सी 1,27,000 रुपया हो गया जी इन्ने च सिर्फ लेंटर पा के थले उतरे सी आ बाद च जिहड़ा इहदे उत्ते जानी कोई कम कीता ओह फिर उस तों बाद लैदा ओह बाद च होया 1,25,000-30,000 रुपए दे विच आ पई सी इन्ने च उतली पई आ
ਠੀਕ ਹੈ ਜੀ, ਮੰਨ ਲਏ ਮੰਨ ਲਏ ਮੰਨ ਲਏ ਮੰਨ ਲਏ। ਅੱਛਾ ਨਹੀਂ ਹੁਣ ਸੁਣ ਲਓ, ਹੁਣ ਤੁਹਾਡੇ ਵਾਲੀ ਗੱਲ ਦਾ ਵੀ ਮੈਂ ਆ ਰਿਹਾ ਨਾ, ਉੱਤੇ ਆਪਾਂ ਲੈਂਟਰ ਨਾ ਪਾਵਾਂਗੇ, ਉੱਤੇ ਆਪਾਂ ਪਾ ਲਵਾਂਗੇ ਟੀ ਆਰ ਗਾਰਡਨ। ਠੀਕ ਆ ਜੀ, ਟੀ ਆਰ ਗਾਰਡਨਾਂ ਲਈ ਜਿਹੜੀ ਹੈਗੀ ਆ ਨਾ ਆਹ ਟੈਲਾਂ, ਪਹਿਲੇ ਟੀ ਆਰ ਗਾਰਡਨ ਫਿਰ ਟੈਲਾਂ ਪਾਉਣੀਆਂ ਪੈਣੀਆਂ, ਯਾਨੀ ਉਹ ਸਾਰਾ ਹਿਸਾਬ ਕਿਤਾਬ ਮੈਂ ਕੱਢਿਆ ਸੀ, ਮੇਰੇ ਹਿਸਾਬ ਨਾਲ 1.5 ਲੱਖ ਰੁਪਈਏ ਤੋਂ ਘੱਟ ਨਹੀਂ ਗੁਜ਼ਾਰਾ ਬਣਦਾ। ਉਹ ਮੇਰੇ ਕੋਲ ਸਵੇਰੇ ਆ ਗਏ ਕਿਸੇ ਪਾਸਿਓਂ, ਉਹ ਮੇਰੇ ਕੋਲ ਮਹੀਨੇ ਨੂੰ ਆ ਗਏ, ਦੋ ਨੂੰ ਆ ਗਏ, ਆਪਾਂ ਨੂੰ ਹੋਰ ਕੋਈ ਕੰਮ ਨਹੀਂ, ਆਪਾਂ ਨੂੰ ਇਹੀ ਕੰਮ ਆ। ਉਦਣ ਹੀ ਮਿਸਤਰੀ ਨੂੰ ਸਾਧਕ ਕਹਿਣਾ ਹੋ ਜਾਏ ਸ਼ੁਰੂ। ਚਲੋ ਠੀਕ ਆ, ਬਸ ਜਿੰਨੇ ਜਿਹੜੇ ਆਪਣਾ ਉੱਤੇ ਨਹੀਂ ਹੁੰਦਾ ਇੰਨੇ ਜਿਹੜੇ ਦੇਤਾ। ਹਾਂ ਨਹੀਂ, ਇਹ ਗੱਲ ਮੇਰੇ ਜੇਨ 'ਚ ਆ ਜੀ, ਇਹ ਗੱਲ ਮੇਰੇ ਜੇਨ 'ਚ ਆ। ਬਲਕਿ ਤੁਹਾਡੇ ਤੋਂ ਇਲਾਵਾ ਮੈਨੂੰ ਚਾਚੇ ਲਈ ਆਹਮਦ ਨੇ ਕਈ ਵਾਰੀ ਕਿਹਾ ਵੀ ਇਹਦਾ ਨਾ ਉੱਤੇ ਤੋਂ ਬਗੈਰ ਕੋਈ ਮਕਸਦ ਨਹੀਂ, ਇਹਦਾ ਇੰਨਾ ਕੁਛ ਕਰਨ ਦਾ ਇਹ ਬੰਦ ਹੀ ਰਹਿਣਾ ਜਿੰਨੀ ਦੇਰ ਇਹਦੇ ਉੱਤੇ ਨਾ ਕੋਈ ਕੰਮ ਚੱਲਿਆ। ਉੱਤੇ ਕੰਮ ਕਮਰੇ ਬਣ ਗਏ ਉਹ ਕੋਈ 10,000 ਰੁਪਇਆ ਭਾਅ ਨੇ ਕਈ ਵਾਰੀ ਕਿਹਾ ਤਾਲਬ ਨੇ ਵੀ ਇਹ ਉੱਤੇ ਵਾਲਾ ਖਾਤਾ। ਹੁਣ ਸੂਰਤ ਹਾਲ ਇਹ ਸੀ ਪੈਸਿਆਂ ਦੀ ਵੀ ਉੱਤੇ ਨਾ ਮੇਰਾ ਕੋਈ ਪ੍ਰੋਗਰਾਮ ਨਹੀਂ ਸੀ, ਮੇਰਾ ਦਾਦਾ ਸੀ ਇੱਦਾਂ ਹੀ ਲਪਾਈ ਕਰਾ ਕੇ ਅਤੇ ਥੱਲੇ ਲਾ ਲਈਏ। ਜਿਹੜਾ ਕਿਸੇ ਕੋਲੋਂ ਚਾਚਾ ਰੁਪਈਆ ਮੰਗਣਾ ਨਾ ਮੈਂ ਇਹਨੂੰ ਠੀਕ ਨਹੀਂ ਸਮਝਦਾ, ਔਖਾ ਹੋ ਕੇ ਜਿਹੜਾ ਕੰਮ ਕਰਨਾ ਨਾ ਸੌਖੇ ਸੌਖੇ ਰਹਿ ਕੇ ਕਰੀ ਜਾਓ, 4 ਦਿਨ ਲੇਟ ਹੋ ਜੂ, ਬਸ ਆ ਜੇ ਨਾ ਮੇਰਾ। ਲੇਕਿਨ ਹੁਣ ਮੈਨੂੰ ਫਿਰ ਇੱਕ ਦਿਨ ਉੱਥੇ ਵਾ ਕੇ ਉਹਨਾਂ ਨੇ ਵਾਹ ਵਾਹ ਕਹਿੰਦੇ ਉਤਲੀ ਸਾਰੀ ਮਿੱਟੀ ਰੁੜ ਕੇ ਥੱਲੇ ਆ ਜਾਣੀ ਹੈ ਯੇ ਵੋ, ਮੈਂ ਕਿਹਾ ਚਲੋ ਇੰਨਾ ਕੁ ਦਾ ਪੱਥਰ ਪਵਾ ਕੇ ਉੱਤੇ ਸੀਮਟ ਬਜਰੀ ਬਰੀਕ ਬਰੀਕ ਪਵਾ ਦਿੰਦੇ ਹਾਂ, ਔਰ ਇਨਸ਼ਾਅੱਲਾ ਰਾਈਟ 5 ਤੋਂ 6 ਮਹੀਨੇ ਬਾਅਦ ਆਪਾਂ ਇਹ ਕੰਮ ਬਣਾ ਦੇਣੇ ਆ ਉੱਤੇ। ਕਿੰਨੇ ਖਰਚਾ ਆ ਗਿਆ ਇੱਥੇ ਤੱਕ? ਜੇ ਸਹੀ ਪੁੱਛਦੇ ਹੋ ਜੀ, ਖਰਚਾ ਮੈਂ ਹਲੇ ਗਿਣਿਆ ਨਹੀਂ, ਇੱਕ ਮੇਰਾ ਰਫ ਜਿਹਾ ਅੰਦਾਜ਼ਾ, ਸਾਰਾ ਨਹੀਂ ਇਕੱਠਾ ਕੀਤਾ, ਜਾਣੀ ਇਕੱਲੇ ਇਕੱਲੇ ਦਾ ਮੈਨੂੰ ਪਤਾ ਇਹਦਾ ਇੰਨਾ ਹੋ ਗਿਆ ਇੰਨਾ ਹੋ ਗਿਆ, ਤਕਰੀਬਨ 10 ਕੁ ਨੂੰ ਪਹੁੰਚਣ ਵਾਲੇ ਹਾਂ। ਹਾਂਜੀ ਸ਼ਹਿਰ ਨੂੰ ਚੱਲੇ, ਸ਼ਹਿਰ ਨੂੰ ਚੱਲੇ। ਹਾਂਜੀ ਮੇਰਾ ਆਪਣਾ ਕੁੜੀ ਹੈ। ਹਾਂਜੀ ਸ਼ਹਿਰ ਨੂੰ ਜਿਹੜੇ ਰੁਪਈਆ 500 ਪਾਇਆ। ਹਾਂਜੀ ਘਰੋਂ ਤੁਰਨ ਲੱਗੇ ਆ ਫਿਰ ਡੱਬੀ ਲੈ ਗਏ ਗਾਰਡਨ, 500 ਜੇਬ 'ਚ ਪਾ ਲਿਆ, ਘਰੋਂ ਤੁਰਨ ਲੱਗੇ ਆ ਸਟਾਰਡਨ ਡੱਬੀ ਲੈ, ਸੇਟਾਂ ਦੀ ਡੱਬੀ ਜੇਬ 'ਚ ਲੈ ਕੇ ਪਾ ਲਏ, ਮੁੜ ਕੇ ਦੇਤਾ ਕਰਾਇਆ। ਹਾਂਜੀ ਮੁੜ ਕੇ ਸ਼ਹਿਰੋਂ 200-300 ਦੇ ਲਏ ਆ, ਜਾਂ 2 ਲਏ ਆ, 1 ਲਿਆ, 4 ਲਏ ਆ। ਹਾਂਜੀ ਉਹਦੇ ਹਿਸਾਬ ਨਾਲ ਪੈਸੇ ਲੈ ਕੇ ਜਾਣੇ ਕੋਲ, ਬਿਲਕੁਲ ਇੰਨੇ ਕੁ ਤਾਂ ਆਉਣਾ ਵਾ, ਇੰਨੇ ਕੁ ਲੈ ਚੱਲੀਏ, ਇੰਨੇ ਕੁ ਲੈ ਚੱਲੀਏ, 100 ਖੰਡ ਵੱਧ ਲੈ ਚੱਲੀ, ਉਹਦੇ ਹਿਸਾਬ ਨਾਲ ਲੈ ਕੇ ਜਾਣਾ। ਮੁੜ ਕੇ ਆਏ ਹਾਂ, ਸੌਦੇ ਵੀ ਲੈ ਲਏ ਆ, ਮੁੜ ਕੇ ਮੈਂ ਕਰਾ ਵੀ ਦੇ, ਜੇ ਕਿਤੇ ਤੇਲ ਲੱਗ ਗਈ ਆ ਤਾਂ ਉਹ ਵੀ ਤਾਂ ਕੋਈ ਪਾਣੀ ਧਾਣੇ ਵੀ ਪਾਣੀ ਪੀ ਲਿਆ। ਆ ਗਏ ਘਰ, ਘਰ ਆ ਕੇ ਜੇਬ 'ਚ ਮਾਰੇ 8 ਰੁਪਈਆ 100 ਰੁਪਏ 400 ਵੀ ਖਰਚ ਹੋ ਗਏ। ਠੀਕ ਹੈ ਸ਼ਹਿਰ ਨੂੰ ਗਏ ਸੀ 500 ਲਾ ਕੇ 400 ਰੁਪਏ ਖਰਚ ਕੇ, ਉਹ ਮੈਂ 400 ਖਾਤੇ 'ਚ ਲਿਖਣਾ ਮੈਂ ਨਹੀਂ ਕਹਿਣਾ। ਅੱਛਾ ਠੀਕ ਹੈ ਠੀਕ ਆ ਠੀਕ ਆ, ਉਹ ਕੰਮ ਦੱਸਣ ਡਿਆ ਮੈਂ ਇਹ ਨਹੀਂ ਲਿਖਣਾ, ਹਾਂ ਉਹੀ ਲਿਖ ਕੇ ਉਹ ਮੈਂ 400 ਹੀ ਲਿਖਿਆ, 400 ਹੀ ਲਿਖਿਆ ਵਾ। ਅੱਛਾ 400 ਹੀ ਲਿਖ ਕੇ ਨਾ ਤਕਰੀਬਨ 10 ਨੂੰ ਪਹੁੰਚਣ ਵਾਲੇ ਮੈਂ ਇਹ ਨਹੀਂ ਆਪਾਂ ਛੱਤ ਕਿੰਨੇ ਦੀ ਆਈ ਸੀ, ਸਰੀਆ ਕਿੰਨੇ ਦਾ ਆ ਗਿਆ, ਕਿੱਦਾਂ ਆ ਗਿਆ, ਕਿੱਦਾਂ ਆ ਗਿਆ, ਮੈਂ ਤਾਂ ਜਾਣੀ ਇੱਕ ਮੈਂ ਤਾਂ ਹਿਸਾਬ ਕਰ ਲੂੰਗਾ, ਨਹੀਂ ਹੁੰਦਾ ਹੀ ਇੱਦਾਂ ਜੀ, ਹੁੰਦਾ ਹੀ ਇੱਦਾਂ ਵੇਲੇ ਕੁਛ ਕਰਨ ਲੱਗੇ ਜੀ, 10 ਨੂੰ ਪਹੁੰਚਣ ਵਾਲਾ ਵਾ, ਜਾਣੀ ਇੰਨੇ ਦੀਆਂ ਭਾਗਲਾ ਇੰਨੇ ਦੀਆਂ ਸਿਗਰਟਾਂ ਲੈ ਲਈਆਂ ਜੀ, ਇੰਨਾ ਕਿਰਾਇਆ ਦੇ ਦਿੱਤਾ ਜੀ ਓਏ, ਹਾਂਜੀ ਉੱਥੇ ਇੰਨੇ ਕੁ ਰੁਪਈਆ ਸੌਦਾ ਲੈਣ ਦਾ, 250 ਦਾ ਸੌਦਾ ਆ, 150 ਰੁਪਈਆ ਕਿਹਦੇ ਖਰਚ ਹੋ ਗਿਆ, ਇੱਦਾਂ ਹੋ ਜਾਂਦੀ ਹੈ ਨਾ। ਹਾਂ ਹਾਂ 250 ਦਾ ਸੌਦਾ ਲਿਆਂਦਾ, ਉਹ 150 ਰੁਪਈਆ ਕਿੱਥੇ ਖਰਚ ਹੋ ਗਿਆ, 150 ਕਿੱਧਰ ਗਿਆ, ਉਹ ਖਰਚਾ ਕਰਾਇਆ ਦਿੱਤਾ ਵਿੱਚੋਂ, ਉਹ ਪਾਣੀ ਨਹੀਂ ਪੀਤਾ, ਉਹ ਸਿਗਰਟਾਂ ਨਹੀਂ ਸੀ ਪੀਤੀਆਂ, ਨਾ ਇੱਦਾਂ ਗਿਣਨੀਆਂ ਨਹੀਂ ਗੀਆਂ, 400 ਦੋ ਸਿਗਰੇ ਪਿਆ,
ਮੈਂ ਇਹਦੇ 'ਚ ਅਸੀਂ ਕੋਈ ਸਿਗਰਟਾਂ ਨਹੀਂ ਪੀਤੀਆਂ ਜੀ, ਮੈਂ ਤਾਂ ਹਿਸਾਬ ਕਰਨ ਦਿੱਤਾ ਇਹਦੇ 'ਚ ਕੋਈ ਸਿਗਰਟਾਂ ਨਹੀਂ ਪੀਤੀਆਂ। ਅੱਛਾ ਉਹਦੇ ਵਿੱਚ ਤਕਰੀਬਨ ਜੇ ਜ਼ਿਆਦਾ ਹਿਸਾਬ ਲੰਮਾ ਚੌੜਾ ਹੋ ਗਿਆ ਤਾਂ ਕੋਈ ਲਿਖੋਗੇ ਕੋਈ ਨਹੀਂ ਲਿਖੋਗੇ, ਜੇ 5 ਲੱਖ ਦਾ ਖਰਚਾ ਬਣ ਗਿਆ ਤਾਂ ਜੇ 15-10-20 ਹਜ਼ਾਰ ਉੱਤੇ ਹੋ ਗਿਆ ਤਾਂ ਵੀ 5 ਹੀ ਕਰਨਾ ਸਹੀ ਆ। ਜੇ 5 ਲੱਖ 15-20 ਹਜ਼ਾਰ ਹੋ ਗਿਆ ਖਰਚਾ ਤਾਂ ਵੀ 5 ਹੀ ਆ ਇੱਦਾਂ ਹੀ ਆ। ਅੱਛਾ ਤੇ ਹੁਣ ਇੱਦਾਂ ਵਾ ਵੀ ਜੇ ਇਹਦੇ 'ਚੋਂ 10-20 ਹਜ਼ਾਰ ਘੱਟ ਹੋਇਆ ਨਾ ਤਾਂ 10 ਹੀ ਹੋਇਆ, ਜੇ 10-80 ਹੋਇਆ ਤਾਂ ਵੀ 5 ਹੀ ਆ। ਇਹ ਹੁਣ ਇੱਦਾਂ ਹੀ ਆ। ਮੈਂ ਤੈਨੂੰ ਤਕਰੀਬਨ ਪੁੱਛਿਆ ਵੀ ਜਿਸ ਦਿਨ ਦੇ ਆਪਾਂ ਚੱਲੇ ਹਾਂ, ਹਾਂਜੀ ਉਸ ਅੱਜ ਤਾਈਂ ਕਿਸੇ ਦਿਨ ਕੰਮ ਪਹੁੰਚ ਗਿਆ, ਤਕਰੀਬਨ 10 'ਚ ਪਹੁੰਚਣ ਵਾਲੇ ਹਾਂ। ਤੁਸੀਂ ਲਾ ਲਾ ਲੱਖ ਹੀ ਲਾ ਲਾ ਉੱਥੇ ਲੱਗ, ਹਾਂਜੀ ਲੱਖ ਲੱਗ ਜਾਓ ਉੱਥੇ, ਹਾਂਜੀ 1.5 ਲਾ ਲਾ, ਹਾਂਜੀ 1.5 ਲੱਖ ਲਾ ਕੇ ਰੁਪਈਆ ਸਾਨੂੰ 7-8-10 ਹਜ਼ਾਰ ਰੁਪਈਆ ਮਿਲਦਾ ਹੀ ਹੈ। ਹਾਂਜੀ ਹਾਂਜੀ ਲਾਉਣਾ ਤਾਂ ਲਾਉਣਾ ਚਾਹੀਦਾ, ਸਾਡਾ ਹੱਕ ਨਹੀਂ ਬਣਦਾ, ਬਿਲਕੁਲ ਹੱਕ ਬਣਦਾ, ਹੱਕ ਬਣਦਾ ਜੀ, ਮੈਂ ਕਿਹਾ ਨਹੀਂ ਬਣਦਾ, ਔਖੇ ਵੀ ਹੋ ਕੇ ਲਾਉਣਾ ਪਵੇ ਲਾਉਣਾ ਚਾਹੀਦਾ। ਇੰਨੇ ਲਾ ਕੇ ਆ ਹੁਣ 1-1.5 ਲੱਖ ਰੁਪਈਆ 1.25 ਲੱਖ ਲਾ ਕੇ ਸਾਨੂੰ ਰੁਪਈਆ 8 ਹਜ਼ਾਰ ਆਵੇ ਜਾਂ 10 ਆਵੇ ਤਾਂ ਸਾਨੂੰ ਠੀਕ ਨਹੀਂ ਹੈ। ਇਹਦੀ ਜਿਹੜੀ ਥੱਲੇ ਵਾਲੀ ਬਿਲਡਿੰਗ ਆ ਨਾ, ਆ ਜਿਹੜਾ ਭੋਰਾ ਛੱਤ ਪਾ ਕੇ ਇਹਨੇ ਪੈਸੇ ਖਾਧੇ ਆ 4-5 ਲੱਖ ਰੁਪਈਆ। ਉੱਤੇ ਲੱਗ ਗਿਆ ਬੁਨਿਆਦਾਂ ਬਣ ਗਈਆਂ ਸੀ, ਉੱਤੇ ਫਰਜ਼ ਕਰੋ ਲੱਗ ਗਿਆ 2-3 ਲੱਖ ਰੁਪਈਆ, ਯਾਨੀ ਥੱਲੇ ਨਾਲੋਂ ਘੱਟ ਗਿਆ, ਉੱਤੇ ਹੁਣ 2 ਲੱਖ, ਉੱਤੇ ਹੁਣ ਜਿਵੇਂ ਉੱਤੇ ਨੂੰ ਤੁਰਿਆ ਜਾਣਾ ਨਾ ਹੁਣ ਪੈਸੇ ਘਟੀ ਜਾਣਾ ਦਿਨ ਬਦਿਨ, 4 ਮੰਜ਼ਿਲਾਂ ਹੁਣ ਜਿੰਨੀਆਂ ਮਰਜ਼ੀ ਮੰਜ਼ਿਲਾਂ ਚੱਕੀ ਜਾਓ ਇਹਦਾ ਖਰਚਾ ਘਟੀ ਜਾਣਾ, ਹੁਣ ਉੱਤੇ ਉੱਤੇ ਖਰਚਾ ਘਟੀ ਜਾਣਾ ਦਿਨ ਬਦਿਨ। ਔਰ ਜਿਹੜਾ ਅਸੀਂ ਬਿਲਡਿੰਗ ਬਣਾਉਣੀ ਆ ਕਿਰਾਇਆ ਉਹਦਾ ਉਨਾ ਹੀ ਹੋਣਾ, ਇਹ ਜੇਨ ਚਾ ਜੀ ਇਨਸ਼ਾਲਾ ਤੁਸੀਂ ਜਲਦੀ ਉਹ ਦੇਖੋਗੇ। ਅਗਰ ਮੈਂ ਤੁਹਾਨੂੰ ਪੁੱਛਿਆ ਸੀ ਨਾ ਉੱਥੇ ਖਿਲਾਰ ਕੇ ਵੀ ਕੀ ਕਰੀਏ ਚਾਚਾ ਪੈਸੇ, ਤੁਸੀਂ ਕਿਹਾ ਕੋਈ ਕੰਮ ਨਹੀਂ, ਮੈਂ ਕਿਹਾ ਭੈਣ ਚੋਂ ਕਿਰਾਇਆ ਤਾਂ ਵਿਹਲਾ ਪਿਆ ਆਊ ਨਾ, ਮੈਂ ਫਿਰ ਇੱਧਰ ਲਾ ਦੇ, ਮੈਂ ਉੱਦਾਂ ਕਾਰੋਬਾਰ ਸਾਡੇ ਕੋਈ ਕਰਨ ਦਾ ਨਹੀਂ, ਮੈਂ ਕਿਹਾ ਹੋਰ ਸਾਡੇ ਕੋਈ ਕਾਰੋਬਾਰ ਕਰਨ ਦਾ ਨਹੀਂ। ਤੁਹਾਨੂੰ ਪੁੱਛਿਆ ਸੀ ਵੀ ਇੰਨੇ ਕੁ ਪੈਸੇ ਆ ਕਿੱਥੇ ਲਾਈਏ, ਕੀ ਕਾਰੋਬਾਰ ਚਾਹੀਦਾ, ਤੁਸੀਂ ਕਿਹਾ ਕੋਈ ਕਾਰੋਬਾਰ ਨਹੀਂ ਇੰਨੇ ਚੱਲਦਾ। ਮੈਂ ਕਿਹਾ ਠੀਕ ਆ ਜੀ, ਮੈਂ ਫਿਰ ਆਪਣਾ ਹਿਸਾਬ ਕਿਤਾਬ ਲਾਇਆ ਵੀ ਇੰਨੇ ਕੁ ਦਾ ਆਹੀ ਹੋ ਸਕਦਾ, ਹੁਣ ਇੱਦਾਂ ਵਾ ਲਈਆਂ ਕਿੰਨੇ ਦੀਆਂ ਸੀ, ਇਹ ਲਈਆਂ ਸੀ 18 ਲੱਖ ਦੀਆਂ, ਹੋ ਗਿਆ ਪੂਰਾ ਹਾਈ ਹੋ ਗਿਆ। ਹਾਂ ਤੂੰ ਹੁਣ ਇੱਦਾਂ ਕਰ ਲਾ, ਤੂੰ ਸਾਰਾ ਹੀ ਖਰਚਾ ਇੱਦਾਂ ਹੀ ਕਰਨੀ ਜਿੱਦਣ ਉਸਲੇ ਕੋਠੇ ਤਾਂ ਉੱਤੇ ਲਾ ਕੇ ਜੇ 1.5 ਲੱਖ, ਉੱਤੇ ਲਾ ਕੇ 2 ਲੱਖ, ਹਾਂਜੀ ਇਹ 30 ਲੱਖ ਮਿਲਣਾ, ਠੀਕ ਆ। ਥੱਲੇ ਵੀ ਕਮੀਆਂ ਕਟਾਈਆਂ ਹੋ ਹੀ ਜਾਂਦੀਆਂ, ਹਾਂਜੀ ਹਾਂਜੀ ਥੱਲੇ ਵੀ ਕਮੀਆਂ ਕਟਾਈਆਂ ਹੋ ਹੀ ਜਾਂਦੀਆਂ, ਬੰਦੇ ਨੂੰ ਆਖਿਆ ਕਿੱਦਾਂ, ਹਾਂਜੀ ਆ ਰਹੇ ਨੋਟ ਹੀ ਨਹੀਂ ਕੀਤਾ, 10 ਹਜ਼ਾਰ ਰੁਪਏ ਇੱਦਾਂ ਹੀ ਆ ਨੋਟ ਹੀ ਨਹੀਂ ਕੀਤਾ, ਲਿੰਕ ਨਹੀਂ ਆ, ਕਿਸੇ ਨੂੰ ਪੈਸੇ ਦੇ ਤੇ ਆ, ਬਾਹਰੋਂ ਬਾਹਰ ਹੀ ਲਿਖੇ ਹੋਏ ਨੇ, ਹਾਂ ਲਿਖੇ ਨਹੀਂ ਉਹ ਦੇ ਤੇ, ਜੇ ਦੇਣੇ ਸੀ ਉਹਦੇ ਦੇ ਤੇ ਹਾਂ ਲਿਖੇ ਹੋਏ ਨੇ, ਇੱਦਾਂ ਦਾ ਹਿਸਾਬ ਕਿਤਾਬ ਕਰ ਕਰਕੇ ਨੇ ਜਿਹੜੇ ਉਸਲੇ ਕੋਠੇ ਮੁਕੰਮਲ ਬਣ ਗਏ, ਹਾਂਜੀ ਮੁਕੰਮਲ ਉਸਲੇ ਕੋਠੇ ਹੋ ਗਏ, ਹਾਂਜੀ ਸਾਡਾ ਕੰਮ ਕਲੀਅਰ ਹੋ ਗਿਆ, ਉਹਦੇ ਨਾਲ ਆਪਾਂ ਕਹਾਂਗੇ ਸਾਡਾ ਰੁਪਈਆ 30 ਲੱਖ ਲੱਗ ਗਿਆ, ਇੱਦਾਂ ਹੀ ਆ ਥੱਲਿਓ ਲੈ ਕੇ ਉੱਥੇ ਤੱਕ, ਇੱਦਾਂ ਹੀ ਆ ਲੈਣ ਤੋਂ, ਇਹ ਜ਼ਮੀਨ ਲੈਣ ਤੋਂ, ਜ਼ਮੀਨ ਲੈ ਕੇ ਵਿੱਚ ਹੀ 12 ਲੱਖ ਵੀ ਉੱਤੇ ਲੱਗ ਗਿਆ, ਹਾਂ ਵੀ 30 ਲੱਖ ਰੁਪਈਆ ਸਾਡਾ ਇਹ ਲੱਗ ਗਿਆ, ਠੀਕ ਆ ਇੱਦਾਂ ਦੇਣਾ, ਠੀਕ ਆ ਤਾਂ ਕੋਈ ਨਹੀਂ ਲੱਗਾ ਠੀਕ ਆ, ਹਾਂ ਬਸ ਦੁਆ ਕਰ ਦਿਓ ਅੱਲਾ ਖੈਰ ਕਰੇ। ਹੁਣ ਇੱਦਾਂ ਵਾ ਵੀ ਤੁਸੀਂ ਜਾਣਾ ਨਹੀਂ, ਤੁਸੀਂ ਇੱਕ ਵਾਰੀ ਨਾ ਉੱਤੇ ਮਾੜੀ ਜੀ ਨਜ਼ਰ ਮਾਰੋ ਕੰਮ ਨੂੰ, ਮੈਂ ਮਿਸਤਰੀਆਂ ਦੀ ਚਾਹ ਫੜ ਲਿਆ ਵਾਂ, ਨਾਲੇ ਤੁਹਾਡੇ ਉੱਤੇ ਕੰਮ ਨਜ਼ਰ 'ਚ ਹੋਜੂ ਵੀ ਇੱਦਾਂ ਇੱਦਾਂ ਵੀ ਇੱਦਾਂ ਇੱਦਾਂ ਹੋ ਰਿਹਾ ਵਾ, ਮੇਰੀ ਸੁਣ ਲੈ ਗੱਲ, ਹਾਂਜੀ ਨਾਲੇ ਪੀਣੀ ਮੈਂ ਉੱਤੇ ਜਾਂਦਾ, ਹਾਂ ਗੇੜਾ ਕੱਢ ਕੇ ਆਉਂਦਾ, ਠੀਕ ਆ ਨਹੀਂ ਚਾਹ ਪੀ ਕੇ ਜਾਇਓ, ਨਹੀਂ ਚਾਹ ਤਾਂ ਪੀਣੀ, ਚਾਹ ਪੀ ਕੇ ਜਾਇਓ, ਚਾਹ ਤਾਂ ਪੀਂਦਾ ਨਹੀਂ ਯਾਰ, ਅੱਛਾ ਜੀ ਕਿਤੇ ਹੋਇਆ ਮੈਂ ਪੀ ਲੈਂਦਾ ਤਾਂ ਮੈਂ ਪੀ, ਅੱਛਾ ਕਿਤੇ ਵੀ ਹੋਇਆ ਮੈਂ ਪੀ ਲੈਂਦਾ ਮੈਂ ਨਹੀਂ। ਚਲੋ ਨਜ਼ਰ ਮਾਰੋ ਫਿਰ ਮੈਂ ਉੱਤੇ ਜਾਊਂ, ਮਾੜੀ ਮੋਟੀ ਚੁਸਕੀ ਜਿਹੜੀ ਕੋਈ ਲੋੜ ਹੋਈ ਲਾ ਲਿਆ, ਹਾਂਜੀ ਹਾਂਜੀ ਨਹੀਂ ਨਹੀਂ ਚਾਹ ਨਹੀਂ ਪੀਣੀ ਹੈ ਜੀ, ਠੀਕ ਉੱਤੇ ਗੇੜਾ ਗੂੜਾ ਕੱਢ ਕੇ ਜਾਂਦਾ, ਚਲੋ ਲਾਓ ਤੁਸੀਂ ਚੱਕਰ ਉੱਤੇ ਮੈਂ ਫਿਰ ਪੜ੍ਹ ਲਿਆਵਾਂ ਜਰਾ ਚਾਹ, ਠੀਕ ਹੈ ਨਾ, ਠੀਕ ਆ ਜੀ।
ਯਾਨੀ ਜਿਹਨੇ ਮੁਕੰਮਲ ਹੋ ਗਿਆ ਨਾ, ਅੱਲਾ ਖੈਰ ਕਰੇ, ਜਿਹਨੇ ਮੁਕੰਮਲ ਹੋ ਗਿਆ ਉਦਣ ਇਹਨੂੰ 30 ਗਿਣਨਾ, ਆਪਾਂ 30 ਇਹਨੂੰ ਗਿਣਨਾ ਆ, ਠੀਕ ਆ। ਇਹ ਭੋਰਾ ਵੀ ਕਿਸੇ ਨੂੰ ਦੋ ਵੱਧ ਘੱਟ ਕਰਕੇ ਦੋ ਇਹ ਹੁਣ ਦੇ ਦੇਣਾ ਜੀ, ਆਪਾਂ ਕੀ ਕਹਿੰਦੇ ਰੱਖ ਇਹ ਦੇ ਦੇਣਾ ਹੁਣ 10 ਵੀ ਹੁਣ ਠੀਕ ਆ, ਠੀਕ ਆ ਇਹ ਹੁਣ ਦੇ ਦੇਣਾ। ਬਲਕਿ ਆ ਅਸਲ ਨਾ ਚਾਚਾ ਇਹ ਚੜ੍ਹ ਜਾਣੀ ਆ ਦੁਕਾਨ ਆ ਵੀ ਚੜ੍ਹ ਜਾਣੀ ਸੀ, ਭੋਰਾ ਵੀ ਥੋੜ੍ਹੇ ਜਿਹੇ ਨਾ ਹਾਲਾਤ ਹੋਏ ਆ ਬੰਦੇ ਕੰਮ ਦੇ ਓਵਰਆਲ ਹੀ, ਜਿਸ ਬੰਦੇ ਨੂੰ ਗੱਲ ਕਰੀ ਦੀ ਆ ਨਾ ਬੰਦੇ 5-7 ਪੁੱਛ ਕੇ ਗਏ ਆ ਯਾਰ ਦੁਕਾਨ ਦੇ ਦੇ ਆ ਭੋਰਾ ਦੇ ਦੇ, ਉਹ ਜਦੋਂ ਅਗਲੇ ਨੂੰ ਕਹੀਦਾ ਨਾ ਇੰਨਾ ਐਡਵਾਂਸ ਆ ਅਤੇ ਇੰਨਾ ਕਿਰਾਇਆ, ਯਾਰ ਹਾਲੇ ਹਾਲਾਤ ਟਾਇਟ ਆ ਥੋੜ੍ਹੇ ਜਿਹੇ, ਚਲੋ ਇਦੋਂ ਬਾਅਦ ਉਹ ਤੋਂ 20,000 4,000 ਕਿਰਾਇਆ ਉਹਦਾ। ਇਹ ਗੱਲ ਕਰਨੀ ਆ ਸਾਲ ਬਾਅਦ, ਹਾਂਜੀ 10% ਚਾਹੀਦਾ ਠੀਕ ਹੋ ਗਿਆ, ਕਿਰਾਇਆ ਤਾਂ ਕਰ ਲੈਣੀ ਆ, ਇਹ ਕਰਨੀ ਆ ਅਗਲੇ ਨਾ ਵੀ ਸਾਲ ਬਾਅਦ ਕਿਰਾਇਆ ਜਿੰਨਾ ਵੀ ਹੈਗਾ ਲੱਗ ਗਿਆ, ਜਿੰਨਾ ਬਾਰੇ ਠੀਕ ਹੋ ਗਿਆ, ਹੋ ਗਿਆ ਸ਼ੁਰੂ ਹੋ ਗਿਆ, ਸਾਲ ਬਾਅਦ 10% ਵਧਣਾ, ਜਾਣੀ ਉਹਦਾ ਹੁਣ 4,000 ਲਾਇਆ ਅਤੇ 400 ਵਧਣਾ ਉਹਦਾ, ਤੋਂ ਕੋਈ ਬਈਆ ਪਹਿਲਾਂ ਹੋਈ ਹੋਵੇ ਨਾ ਗੱਲ, ਨਹੀਂ ਉਹਦੇ ਨਾਲ ਕੀਤੀ ਆ ਬਈ ਚੰਗੀ ਹੋਈ ਗੱਲ ਉਹਦੇ ਨਾਲ ਕੀਤੀ ਆ, ਬਲਕਿ ਉਹਦੇ ਨਾਲ ਗੱਲ ਕੀਤੀ ਵੀ ਸਾਰੀ ਚਾਚੇ ਹੋਣਾ ਨਹੀਂ ਆ, ਸ਼ਾਇਦ ਤੁਸੀਂ ਵੀ ਉੱਥੇ ਹੀ ਹੋਵੋ ਉਦੋਂ, ਇਹ ਗੱਲਾਂ ਉਹਦੇ ਨਾਲ ਹੋਈਆਂ ਹੋਈਆਂ ਵੀ ਦੁਕਾਨ ਦਾ ਜਿਹੜਾ ਕੋਈ ਟੈਕਸ ਆਉਣਾ ਉਹ ਵੀ ਤੂੰ ਦੇਣਾ, ਇੱਕ ਕਿਰਾਇਆ 10% ਵਧਣਾ, ਬਿਜਲੀ ਦਾ ਬਿੱਲ ਜੇ ਉਹ ਸਾਰਾ ਤੂੰ ਦੇਣਾ, ਆਹੋ ਲੱਗਦੇ ਆ ਇਸ ਤੋਂ ਲੱਗਦੇ ਆ ਲੱਗੇ ਆ ਕੇ ਦਿੰਦੇ ਨਹੀਂ ਹੈਗੇ ਕਈ ਨਾ ਕਿੰਨੇ ਸਾਲ ਹੋ ਗਏ ਦਿੰਦੇ। ਮੈਂ ਹੁਣ ਫੜ ਲਿਆ ਵਾਂ ਜੀ, ਚਾਹੇ ਠੰਡੀ ਹੋ ਰਹੀ ਹੋਣੀ ਆ, ਤੁਸੀਂ ਪਹਿਲਾਂ ਪਤਾ ਕਰਾਂ ਵੀ ਪੱਕੀ ਵੀ ਉੱਤੇ ਨਜ਼ਰ ਮਾਰ ਕੇ ਜਾ, ਮੈਂ ਜਾਣਾ ਉੱਥੇ ਮੈਂ ਸਵੇਟ ਪੀਣ ਲਿਆ ਬੈਠਾ, ਫੋਨ ਕਰਕੇ ਪਤਾ ਕਰ ਲਓ ਪੱਕ ਗਈ ਆ ਕਿ ਨਹੀਂ, ਹੈ ਜੇ ਪੱਕੇ